गुरु प्यारी संगत जी, वाहिगुरु जी का खालसा, वाहिगुरु जी की फतेह। सो अज असी 100 साखी दे विचों कुछ कथा विचार जो है वो सरवण करांगे, जिन्हों आप जी भविखबाणी भी कह सकते हो कि गुरु साहिब जी ने सानू आने वाले समय के बारे की दसिया, उन्हां चीज़ां बारे भी सानू इस कथा दे विच्चों पता लगेगा। आम करके कुछ लोग जिहड़े आ वो इन्हां गल्लां दे उपर तर्क करदे आ कि अजिहा कुछ नहीं वापर सकदा, पर साडी जिंदगी विच सानू ये नहीं पता भी कदों कित्थे किवें मर जाणा, क्या जाणा किब मरहेंगे, कैसा मरना होए, जेकर साहिब मन हो ना विसरै तां सहला मरना होए। सानू तां इन्नी क गल नहीं पता आपदे बारे, कुछ भी इत्थे साडी मर्जी दे नाल नहीं हुंदा, पर बंदे दी आकड़ देखो, कोई भी चीज़ साडी मर्जी दे नाल इत्थे नहीं हुंदी, पर आकड़ तां देखो, बंदे दी आकड़ देखो, हौमै देखो किन्नी हुंदी है। कई बार उसे हौमै च आ के ही असीं सानू पता नहीं हुंदियां गल्लां, पर सी करदे बहुत वड्डियां गल्लां, शांके करन लग जाने आ। तां ये 26वीं जिहड़ी साखी आ 100 साखी दे विच्चों, उहदे विच्चों कुछ बचन आप जी दे नाल सरवण सांझे करन जा रहे हाँ। उम्मीद करना आप जी सुण के शांकियां तों परे हो के सुणोगे तां समझ आवेगी। तां आओ जी हुण आपां ये कथा जो है ये आरंभ करदे हाँ जी। भाई मणी सिंह ते माण सिंह जी, मलागर सिंह ते गुरबख्श सिंह, सारे सिंघां ने महाराज नूं अर्ज कीती, बेनती कीती, सच्चे पातशाह आप कृपा करके दसो जी, श्री गुरु नानक साहिब जी तों लै के 10 अवतार कित्थे रहणगे और आप जी सिखां नूं कित्थे मिलोंगे। गुरु महाराज ने बचन कीता, जै झिल मिल कारद संता ते अनहद शब्द बजंता, ज्योति जोत समानी मैं गुर प्रसादी जानी। तां गुरु साहिब जी ने इस तरह बचन कीते, जो भगत नामदेव जी का शब्द है, जब देखा तब गावा, जदों मैं रब नूं वेखदा, स्वामी नूं हर थां ते उहदे दर्शन हुंदे आ, उदों मैं उहदी महिमा गायन करदा, उहदे कोलों ही मैनूं सबर ते सिदक दी दात मिलदी आ, उहदे कोलों ही मैनूं इह चीज़ां मिलदियां, दौलत मिलदी आ। जिथे मन दी चंचलता पहलां दिस रही सीगी, हुण उत्थे इक रस शब्द है, हुण मेरी आत्मा परमात्मा विच मिल गई आ। इह सतगुरु दी कृपा दे नाल ही भाई हुंदा, दिल दे विच जवाहर आ माणक आ मत विच लुके होए, हुण ओह बड़े लिशकदे आ बिजली तरां, रब नेड़े आ दूर नहीं। तां गुरू साहिब जी ने कहा भाई सिंघां नूं, भाई मणी सिंह जी नूं, भाई माण सिंह जी नूं, मलागर सिंह जी नूं, गुरबख्श सिंह जी नूं, कहण लगे महाराज देखो भाई, तुहानूं डरन दी कोई लोड़ नहीं है, असीं किधरे भी नहीं जावांगे, इत्थे ही रहांगे। फिर महाराज ने आने वाले समय बारे थोड़ा जिहा बयान कीता, कहण लगे हे सिखो, बैकुंठपुरी दे विच जिहड़ा ब्रह्म आ, उत्थे अकाल पुरख सूखम रूप हो के विराजूगा, एक ऐसा समा आऊगा, जिहड़ा बैकुंठपुरी आ उहदे विच अकाल पुरख ने समा जाणा। आउण वाले समय दा हाल दस्सिया, परमात्मा किधरे भी नहीं दिलां विच रमिया होया, जरे जरे में है उसका नूर, अगर तुझको ना नजर आए तो किसका कसूर। तां बैकुंठपुरी दे विच ਉਹ ਦਰਖਤ ਹੈ, ਉੱਥੇ ਅਕਾਲ ਪੁਰਖ ਸੂਖਮ ਰੂਪ ਬਰੀਕ ਰੂਪ ਦੇ ਵਿੱਚ ਹੋ ਕੇ ਵਿਰਾਜੇਗਾ, ਬਾਕੀ ਸਾਰਾ ਸੰਸਾਰ ਪਰਲੇ ਹੋ ਜਾਵੇਗਾ, ਖਤਮ ਹੋ ਜਾਵੇਗਾ। ਜਦੋਂ ਵਰਖਾ ਹੋਣੋਂ ਹਟ ਜਾਵੇਗੀ, ਮੀਂਹ ਨਹੀਂ ਪਵੇਗਾ, ਮੀਂਹ ਦੇ ਨਾਲ ਹੀ ਸਾਰੀ ਖੇਤੀ ਹੁੰਦੀ ਹੈ ਨਾ, 12 ਸੂਰਜ ਇਕੱਠੇ ਹੋ ਜਾਣਗੇ, ਸਾਰੀ ਧਰਤੀ ਸਗਰੀ ਧਰਤੀ ਭਸਮ ਹੋ ਜਾਵੇਗੀ, ਫੇਰ ਡਾਢੀ ਵਰਖਾ ਹੋਵੇਗੀ, ਸਾਰੇ ਜੀਵ ਮ੍ਰਿਤੂ ਹੋ ਜਾਣਗੇ, ਫਿਰ ਮੀਂਹ ਇੰਨਾ ਪੈ ਜਾਵੇਗਾ
ਜਿਹਨੂੰ ਆਪਾਂ ਕਹਿੰਦੇ ਸੁਨਾਮੀ ਆ ਗਈ। ਕਈ ਯੁੱਗ ਧੁੰਦੂਕਾਰ ਹੀ ਰਹੇਗਾ, ਫਿਰ ਅਕਾਲ ਪੁਰਖ ਦੇ ਹੁਕਮ ਦੇ ਨਾਲ ਉਤਪਤੀ ਜਿਹੜੀ ਆ ਫਿਰ ਹੋਵੇਗੀ। ਸ਼ਬਦ ਹਰਨ ਭਰਨ ਜਾਕਾ ਨੇਤਰ ਫੋਰ, ਤਿਸਕਾ ਮੰਤਰ ਨਾ ਜਾਣੇ ਹੋਰ। ਇਸ ਦਾ ਪ੍ਰਮਾਣ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਵੀ ਦਿੱਤਾ ਨਾ। ਕਲਗੀਧਰ ਜੀ ਕਹਿੰਦੇ ਹਰਨ ਭਰਨ ਅਤੇ ਉਹ ਦੇਖੋ ਨਾਸ਼ ਕਰਨ ਵਾਲਾ ਅਤੇ ਬਣਾਉਣ ਵਾਲਾ, ਇੱਕ ਅੱਖ ਫਰਕਣ ਦੇ ਸਮੇਂ ਦੇ ਵਿੱਚ ਦੁਨੀਆ ਨੂੰ ਢਾ ਕੇ ਦੁਬਾਰਾ ਬਣਾ ਸਕਦਾ, ਤਿਸਕਾ ਮੰਤਰ ਨਾ ਜਾਣੇ ਹੋਰ। ਕੋਈ ਉਹਦੇ ਇਰਾਦੇ ਨੂੰ ਨਹੀਂ ਜਾਣ ਸਕਦਾ ਪਰਮਾਤਮਾ ਦੇ ਨੂੰ। ਉਹ ਗੁੱਝਾ ਭੇਦ ਕੀ ਆ ਉਹਦੇ ਦਿਲ ਵਿੱਚ ਪਰਮਾਤਮਾ ਦੀ, ਮਨ 'ਚ ਕੀ ਆ, ਕੀ ਉਹਨੇ ਕਰਨਾ, ਵੀ ਉਹ ਪੂਛਣਾ ਮਸਲਤ ਧਰੇ ਤਾਂ ਕੋਈ ਵੀ ਨਹੀਂ ਜਾਣਦਾ। ਅਨੰਦ ਰੂਪ ਮੰਗਲ ਸਦ ਜਾ ਕੇ ਸਰਬ ਥੋਕ ਸੁਣੀਏ ਕਰਤਾ ਕੇ, ਉਹ ਖੁਸ਼ੀ ਦਾ ਸਰੂਪ ਆ। ਉਹਦੇ ਮੰਦਰ ਅੰਦਰ ਸਦੀਵੀ ਪ੍ਰਸੰਨਤਾ ਖੁਸ਼ੀਆਂ ਵਾਂ, ਦੁਨੀਆ ਦੇ ਸਾਰੇ ਪਦਾਰਥ ਉਹਦੇ ਘਰ ਵਿੱਚ ਮੌਜੂਦ ਆ। ਇਸ ਕਰਕੇ ਅਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਇਹ ਜੱਗ ਧੁੰਦੂਕਾਰ ਹੀ ਇਹਦੇ ਵਿੱਚ ਹੋਊਗਾ, ਅਕਾਲ ਪੁਰਖ ਦਾ ਹੁਕਮ ਹੋ ਦੁਬਾਰਾ ਉਤਪਤੀ ਹੋ ਜੂਗੀ। ਤਾਂ ਅਦਭੁਤ ਮੰਦਰ ਵਿਖੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਔਰ ਦਸਵੇਂ ਅਵਤਾਰ ਜਿੰਨੇ ਹਨ, ਦਸੇ ਦੇ ਦਸੇ ਅਵਤਾਰ, ਔਰ ਸਿੱਖ ਪਿਆਰੇ ਭਰੋਸੇ ਵਾਲੇ ਸਿਦਕ ਵਾਲੇ ਖੱਟ ਚਾਰ ਦਸ ਸਾਧਨਾ ਵਾਲੇ ਸਾਡੇ ਨਾਲ ਨਾਲ ਰਹਿਣਗੇ। ਵੈਸੇ ਤਾਂ ਪਰਮਾਤਮਾ ਸਾਰੇ ਪਾਸੇ ਰਮਿਆ ਹੋਇਆ, ਪਰ ਜਦੋਂ ਭਾਈ ਮਣੀ ਸਿੰਘ ਨੇ ਬੇਨਤੀ ਕੀਤੀ ਸੀਗੀ ਉਦੋਂ ਮਹਾਰਾਜ ਨੇ 100 ਸਾਖੀ ਦੇ ਵਿੱਚ ਲਿਖਿਆ ਕਿ ਇਹ ਗੱਲਾਂ ਫਿਰ ਉਹਦੇ ਵਿੱਚੋਂ ਹੀ ਮੈਂ ਆਪ ਜੀ ਨੂੰ ਸਰਵਣ ਕਰਵਾ ਰਿਹਾ ਅਤੇ ਆਪਦੇ ਕੋਲੋਂ ਨਹੀਂ ਗੁਰੂ ਪਿਆਰਿਓ। ਤਾਂ ਗੁਰੂ ਮਹਾਰਾਜ ਜੀ ਨੇ ਸੁੱਤੇ ਹੀ ਸਾਰੀਆਂ ਚੀਜ਼ਾਂ ਦੱਸੀਆਂ। ਜਿਨ੍ਹਾਂ ਦੇ ਕੋਲ ਗੁਰੂ ਜੀ ਦੇ ਚਰਣਾ ਪਾਸ ਹਾਜ਼ਰ ਹੋਣ ਦੀ ਚਾਹ ਹੋਊਗੀ ਉਹ ਇਹ ਸਾਧਨ ਕਰੇ, ਗੁਰੂ ਜੀ ਨੇ ਉਹਨੂੰ ਆਪਣੇ ਪਾਸ ਸੁੱਤੇ ਹੀ ਬੁਲਾ ਲੈਣਗੇ। ਫਿਰ ਕੁਝ ਚੀਜ਼ਾਂ ਕਰਨੀਆਂ ਪੈਣਗੀਆਂ, ਇਹ ਛੱਡਣੀਆਂ ਪੈਣਗੀਆਂ, ਕੁਝ ਕਰਨੀਆਂ ਪੈਣਗੀਆਂ। ਭਾਈ ਮਣੀ ਸਿੰਘ ਜੀ ਨੇ ਕਿਹਾ, ਮਹਾਰਾਜ ਕਿਹੜੀ ਚੀਜ਼ ਛੱਡਣੀ ਪਊਗੀ ਪਹਿਲਾਂ ਸਾਨੂੰ ਉਹ ਦੱਸੋ। ਸਭ ਤੋਂ ਪਹਿਲਾਂ ਮਹਾਰਾਜ ਨੇ ਕਿਹਾ, ਭਾਈ ਝੂਠ, ਝੂਠ ਛੱਡਿਓ। ਦੂਜੇ ਨੰਬਰ 'ਤੇ ਚੋਰੀ, ਤੀਜੇ ਨੰਬਰ 'ਤੇ ਦਗਾ, ਚੌਥੇ ਨੰਬਰ 'ਤੇ ਕਾਮਨਾ ਜਿਹੜੀ ਬਾਹਲੀ ਕਾਮ ਵਾਸ਼ਨਾ, ਪੰਜਵੇਂ ਨੰਬਰ 'ਤੇ ਕ੍ਰੋਧ, ਛੇਵੇਂ ਨੰਬਰ 'ਤੇ ਨਿੰਦਿਆ। ਜੇ ਇਹ ਛੱਡ ਦਿਓਗੇ ਤੁਹਾਨੂੰ ਪ੍ਰਤੱਖ ਦਰਸ਼ਨ ਹੋ ਜਾਣਗੇ ਪਰਮਾਤਮਾ ਦੇ। ਝੂਠ ਦੇਖੋ ਕਿੰਨਾ ਮਾੜਾ, ਰਿਸ਼ਤਿਆਂ 'ਚ ਲੋਕ ਕਿੰਨਾ ਬੋਲੀ ਜਾਂਦੇ ਆ, ਗੁਰਸਿੱਖ ਪਿਆਰਿਓ ਮਹਾਰਾਜ ਨੇ ਛੱਡਣ ਨੂੰ ਕਿਹਾ। ਦੂਜੇ ਨੰਬਰ 'ਤੇ ਚੋਰੀ, ਜਿਹੜਾ ਵੀ ਚੋਰੀ ਛੱਡੂਗਾ ਕਿਸੇ ਦੀ ਅਮਾਨਤ ਨੂੰ ਠੇਸ ਨਹੀਂ ਪਹੁੰਚਾਊਗਾ, ਆਉਣ ਵਾਲੇ ਸਮੇਂ ਵਿੱਚ ਸਾਡੇ ਦਰਸ਼ਨ ਨੂੰ ਹੋ ਜਾ ਕਰਨਗੇ। ਦਗਾ, ਦਗਾ ਤਾਂ ਅੱਜ ਕੱਲ੍ਹ ਜਿਵੇਂ ਟਰੈਂਡ ਹੀ ਬਣ ਗਿਆ ਸੰਗਤ ਜੀ, ਰਿਵਾਜ਼ ਹੀ ਬਣ ਗਿਆ, ਲੋਕ ਰਿਸ਼ਤਾ ਬਣਾ ਕੇ ਇੱਕ ਦੂਜੇ ਨੂੰ ਧੋਖਾ ਬੜਾ ਦੇਈ ਜਾਂਦੇ ਆ। ਇਹ ਚੀਜ਼ ਰੱਬ ਤੋਂ ਵੀ ਦੂਰ ਲਿਜਾਂਦੀ ਹੈ। ਜਿਹੜੀ ਚੀਜ਼ ਬੰਦਿਆਂ ਨੂੰ ਬੰਦਿਆਂ ਤੋਂ ਦੂਰ ਕਰੇ ਉਹ ਰੱਬ ਤੋਂ ਵੀ ਦੂਰ ਕਰਦੀ ਹੈ, ਚੇਤੇ ਰੱਖਿਓ। ਗੁਰੂ ਪਿਆਰਿਓ ਇਸ ਤਰ੍ਹਾਂ ਹੀ ਫਿਰ ਦਗਾ ਇਹ ਨਹੀਂ ਕਰਨੀ, ਫਿਰ ਕਾਮ ਵਾਸ਼ਨਾ ਨਾਲ ਬੰਦਾ ਬਲਾਤਕਾਰੀ ਹੋ ਜਾਂਦਾ, ਹੋਰ ਵੀ ਚੀਜ਼ਾਂ ਦੇ ਵਿੱਚ ਗਲਤ ਵਰਤੋਂ ਕਰਦਾ ਆਪਦੇ ਹੱਥਾਂ ਦੀ, ਹਰ ਇੱਕ ਇੰਦਰਿਆਂ ਦੀ। ਕ੍ਰੋਧ ਵੀ ਮਾੜਾ ਹੀ ਆ, ਸਰੀਰ ਨੂੰ ਗਾਲ ਦਿੰਦਾ, ਨਿੰਦਿਆ ਦੇ ਨਾਲ ਵੀ ਸਮਾਂ ਬਰਬਾਦ ਹੁੰਦਾ। ਤਾਂ ਇਹ 6 ਚੀਜ਼ਾਂ ਮਹਾਰਾਜ ਨੇ ਛੱਡਣ ਨੂੰ ਕਹੀਆਂ। ਫਿਰ ਭਾਈ ਮਲਾਗਰ ਸਿੰਘ ਜੀ ਕਹਿੰਦੇ, ਮਹਾਰਾਜ ਸਾਨੂੰ ਅੱਗੇ ਵੀ ਦੱਸੋ ਨਾ ਸੱਚੇ ਪਾਤਸ਼ਾਹ, ਕਰਨਾ ਕੀ ਹੈ, ਕਿਹੜੇ ਕਿਹੜੇ ਕਰਮ ਕਰਨੇ, ਇਹ ਛੱਡ ਦਿਆਂਗੇ ਜੀ। ਗੁਰੂ ਸਾਹਿਬ ਜੀ ਕਹਿੰਦੇ, 4 ਸਾਧਨ ਗ੍ਰਹਿਣ ਕਰਨ ਯੋਗ ਆ ਭਾਈ। ਸਭ ਤੋਂ ਪਹਿਲਾਂ ਤਾਂ ਮਿੱਠਾ ਬੋਲੋ, ਪਰ ਇਹ ਨਾ ਹੋਵੇ ਵੀ ਉੱਪਰੋਂ ਮਿੱਠਾ ਅਤੇ ਅੰਦਰੋਂ ਕਈ ਵਾਰ ਲੋਕ ਜਿਹੜੇ ਆ ਛੁਰੀ ਫੇਰ ਦਿੰਦੇ ਆ ਅੰਦਰ ਖਾਤੇ, ਅਤੇ ਅਪਰਾਧੀ ਦੂਣਾ ਨਿਵੇ ਉਵੇਂ ਨਹੀਂ ਨਿਭਣਾ। ਮਿੱਠਾ ਸੱਚਮੁੱਚ ਬੋਲੋ, ਅੰਦਰ ਵੀ ਮਿਠਾਸ ਰੱਖੋ, ਦੂਜਾ ਨਾਮ ਜਪੋ, ਤੀਜਾ ਦਾਨ ਵੀ ਕਰੋ, ਚੌਥਾ ਇਸ਼ਨਾਨ ਵੀ ਕਰੋ, ਪੰਜਵਾਂ ਨਿਤਨੇਮ ਜਿਹੜਾ ਰੋਜ਼ ਦਾ ਨਿਤਨੇਮ ਆ ਬਾਣੀ ਗੁਰੂ ਦੀ ਪੜ੍ਹਨੀ ਆ, ਉਹ ਵੀ ਪੜ੍ਹਨੀ ਭਾਈ। ਐਸੇ ਸਿੰਘ ਸਾਡੇ ਅੰਗ ਸੰਗ ਰਹਿਣਗੇ, ਸਾਰੇ ਸ਼੍ਰੀ ਗੁਰੂ ਨਾਨਕ ਜੀ ਦਾ ਇਹ ਹੁਕਮ ਹੈ ਸਿੱਖੋ। ਇਸ ਕਰਕੇ ਸਿੱਖ ਸੰਤ ਦੇਹ ਤਿਆਗਣ ਸਮੇਂ ਸੰਸਕਾਰ ਵੇਲੇ ਕੜਾਹ ਪ੍ਰਸ਼ਾਦ ਕਰੇ, ਤਿਆਰ ਕਰੇ,
ਉਹਦੇ ਨਿਮਿਤ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਰੱਖਿਆ ਜਾਵੇ, ਜਿਹਨੂੰ ਆਪਾਂ ਸਹਿਜ ਪਾਠ ਕਹਿੰਦੇ ਹਾਂ। ਉਹਨਾਂ ਸਿੱਖਾਂ ਨੂੰ ਗੁਰੂ ਸਾਹਿਬ ਆਪਣੇ ਪਾਸ ਬਿਠਾ ਲੈਣਗੇ ਔਰ ਬੜੇ ਸੁੱਖਾਂ ਨੂੰ ਪ੍ਰਾਪਤ ਹੋਣਗੇ। ਤਾਂ ਸਿੰਘਾਂ ਨੇ ਪੁੱਛਿਆ, ਮਹਾਰਾਜ ਸ਼੍ਰੀ ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ ਜੀ ਜਿਹੜੇ ਹਨ, ਉਹਨਾਂ ਦੇ ਬਾਰੇ ਵੀ ਸਾਨੂੰ ਥੋੜ੍ਹਾ ਜਿਹਾ ਦੱਸੋ ਜੀ। ਇਹ ਗੁਰੂ ਨਾਨਕ ਦੇਵ ਜੀ ਦੀ ਵੰਸ਼ ਅੰਮ੍ਰਿਤ ਨਹੀਂ ਛੱਕ ਰਹੀ, ਜਾਂ ਗੁਰੂ ਸਾਹਿਬ ਜੀ ਦੇ ਸਮੇਂ ਖੰਡੇ ਦੀ ਪੌਹਲ ਨਹੀਂ ਸੀਗੀ, ਆਪ ਜੀ ਨੇ ਖੰਡੇ ਦੀ ਪੌਹਲ ਦਿੱਤੀ ਆ। ਕੁਝ ਲੋਕ ਜਿਹੜੇ ਆ ਇਹ ਹੁੱਕਾ ਵੀ ਪੀਂਦੇ ਆ, ਕੁੜੀਆਂ ਨੂੰ ਵੀ ਮਾਰ ਦਿੰਦੇ ਆ, ਖੰਡੇ ਦਾ ਅੰਮ੍ਰਿਤ ਨਹੀਂ ਛੱਕਦੇ। ਗੁਰੂ ਮਹਾਰਾਜ ਨੇ ਬਚਨ ਕੀਤਾ ਕਿ ਦੇਖੋ ਜੀ, ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਨੌਵੇਂ ਪਾਤਸ਼ਾਹ ਜੀ ਤੱਕ ਖੰਡੇ ਦਾ ਅੰਮ੍ਰਿਤ ਨਹੀਂ ਸੀਗਾ, ਚਰਨ ਘਾਲ ਹੀ ਰਹੇ ਹੈਣ। ਇਹਨੂੰ ਚਰਨ ਪੌਲ ਕਿਹਾ ਜਾਂਦਾ। ਅਤੇ ਜਿਹੜੇ ਲੋਕ ਹੁੱਕਾ ਪੀਂਦੇ ਆ, ਕੁੜੀਆਂ ਮਾਰਦੇ ਆ, ਉਹ ਗੁਰੂ ਦੀ ਅੰਸ਼ ਹੋ ਹੀ ਨਹੀਂ ਸਕਦੀ ਕਦੇ, ਉਹਨਾਂ ਨਾਲ ਸਾਡਾ ਕੋਈ ਨਾਤਾ ਹੀ ਨਹੀਂ ਹੈਗਾ। ਕੁੜੀ ਮਾਰ, ਨੜੀ ਮਾਰ, ਹੁੱਕਾ ਪੀਂਦੇ ਜਿਹੜੇ ਨੜੀ ਮਾਰ, ਕੁੜੀਆਂ ਨੂੰ ਕਤਲ ਕਰਨ ਵਾਲੇ ਕੁੱਖ ਦੇ ਵਿੱਚ, ਉਹਨਾਂ ਨੂੰ ਭਾਈ ਸਮਝਣਾ ਵੀ ਸਾਡਾ ਤਾਂ ਉਹਨਾਂ ਨਾਲ ਨਾਤਾ ਹੀ ਹੈ ਨਹੀਂ ਕੋਈ। ਦਸਵੇਂ ਪਾਤਸ਼ਾਹ ਜੀ ਨੇ ਬਚਨ ਕੀਤੇ, ਅੰਸ਼ ਜੋ ਖਾਲਸਾ ਹੈ ਇਹ ਸ਼ੇਰ ਦਾ ਰੂਪ ਨੇ। ਪੁਨਾ ਗੁਰੂ ਜੀ ਦਾ ਹੁਕਮ ਦੀਆ, 500 ਦਾ ਕੜਾਹ ਪ੍ਰਸ਼ਾਦ ਸਜਾਇਆ, ਬਚਨ ਹੋਇਆ ਖਾਲਸਾ ਜੀ। ਮਹਾਰਾਜ ਨੇ ਬਚਨ ਕੀਤੇ ਕਿ ਕੜਾਹ ਪ੍ਰਸ਼ਾਦ ਛਕ ਲਓ, ਸਾਰੀ ਸੰਗਤ ਆ ਗਈ ਛਕਣ। ਔਰ ਐਸਾ ਹੋਇਆ, ਭਾਈ ਗੁਰਬਖਸ਼ ਸਿੰਘ ਜੀ ਉਹਨਾਂ ਨੇ ਅੱਗੇ ਨਾ ਵਧਣਾ ਕੀਤਾ, ਸਾਰੀ ਸੰਗਤ ਭੱਜ ਕੇ ਗਈ। ਗੁਰੂ ਜੀ ਨੇ ਬਚਨ ਕੀਤਾ, ਭਾਈ ਤੁਸੀਂ ਕਿਉਂ ਨਹੀਂ ਆਏ ਅੱਗੇ? ਸਿੱਖਾਂ ਅਰਜ ਕਰੀ, ਸਾਨੂੰ ਸੰਤੋਖ ਹੈ, ਪਹਿਲਾਂ ਦੂਜੇ ਭਾਅ ਭੱਜ ਕੇ ਗਏ, ਅਸੀਂ ਸੰਤੋਖ ਰੱਖਿਆ। ਬਚਨ ਕੀਤਾ, ਸਿੱਖਾਂ ਤੂੰ ਕੋਈ ਨਿਰਮਲਾ, ਤੇਰਾ ਨਿਰਮਲ ਪੰਥ ਚੱਲੇਗਾ। ਮਹਾਰਾਜ ਨੇ ਬਚਨ ਕੀਤੇ, ਕਿਉਂ ਨਿਰਮਲ ਆ ਤੂੰ ਬੜਾ, ਕੋਈ ਕਾਲ ਨਹੀਂ ਤੇਰੇ ਮਨ ਦੇ ਵਿੱਚ। ਨਿਰਮਲ ਚੀਜ਼ ਹੁੰਦੀ ਆ ਕਿ ਜਿਹਦੇ ਵਿੱਚ ਕੋਈ ਦੋਸ਼ ਨਹੀਂ ਹੁੰਦਾ, ਮਿਲਾਵਟ ਨਹੀਂ ਹੁੰਦੀ, ਸ਼ੁੱਧ ਚੀਜ਼ ਹੁੰਦੀ ਆ, ਬੜੀ ਕੋਮਲ ਚੀਜ਼ ਹੋਣੀ। ਤਾਂ ਗੁਰਬਖਸ਼ ਸਿੰਘ ਜੀ ਨੂੰ ਵਚਨ ਹੋਏ, ਸਲੋਕ ਮਹੱਲਾ ਤੀਜਾ, ਸੱਚ ਰਤੇ ਸੇ ਨਿਰਮਲੇ ਜੋਤੀ ਜੋਤ ਮਿਲਾਏ, ਸਤਿਗੁਰ ਮਿਲਿਆ ਨਾਉਂ ਪਾਇਆ, ਨਾਨਕ ਸੁੱਖ ਸਮਾਏ। ਸਿੱਖ ਨੇ ਕਿਹਾ, ਜੀ ਮੈਂ ਲਾਗਰੀ ਹਾਂ, ਮੈਂ ਤਾਂ ਜੀ ਕਦੇ ਹਥਿਆਰ ਨਹੀਂ ਫੜਿਆ, ਸਾਨੂੰ ਸਾਧ ਕਰੋ। ਹੋਰਨਾਂ ਦੇਸ਼ਾਂ ਵਿਖੇ ਭੇਖ ਪੂਜਾ ਹੁੰਦੀ ਆ। ਬਚਨ ਹੋਇਆ, ਸੱਸਿਆ ਸਫੈਦ ਜਰਦ ਸੁਰਖਾਈ, ਜੋ ਲੈ ਪਹਿਰੇ ਸੋ ਗੁਰ ਭਾਈ। ਤੁਸਾਂ ਗ੍ਰੰਥੀ ਕੋ ਔਰ ਲਾਂਗਰੀ ਕੋ ਭੇਖ ਨਹੀਂ ਦੇਵਣਾ, ਅੰਮ੍ਰਿਤ ਖੰਡੇ ਦਾ ਛਕੋ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹੋ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਹੋਣ ਉੱਥੇ ਸਾਰੇ ਤੀਰਥ ਬਰਾਜਦੇ ਆ। ਦਸਵੇਂ ਪਾਤਸ਼ਾਹ ਜੀ ਨੇ ਬਚਨ ਕੀਤੇ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਹੈ ਉੱਥੇ ਭਾਈ ਤੀਰਥ ਨਹਾਵਣ ਜਾਓ, ਤੀਰਥ ਨਾਮ ਹੈ। ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਦੇਖੋ ਮਹਾਰਾਜ ਜੀ ਦੇ ਬਚਨ ਦੇਖੋ ਕਿੰਨੇ ਸੁੰਦਰ ਹੈ। ਗੁਰੂ ਪਿਆਰਿਓ, ਵੀ ਤੀਰਥਾਂ 'ਤੇ ਜਾਣ ਦੀ ਲੋੜ ਨਹੀਂ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਪ੍ਰਕਾਸ਼ ਹੋ ਗਿਆ ਉੱਥੇ ਸਾਰੇ ਹੀ ਤੀਰਥ ਆ ਗਏ, ਸਮਝ ਲਓ। ਇਹਦਾ ਮਤਲਬ ਇਹ ਨਾ ਤੁਸੀਂ ਲੈ ਲੈਣਾ, ਗੁਰੂ ਸਾਹਿਬ ਜੀ ਦੇ ਬਚਨ ਇਹ ਵੀ ਆ ਵੀ ਯਾਤਰਾ ਗੁਰਦੁਆਰਿਆਂ ਅਤੇ ਗੁਰਧਾਮਾਂ ਦੀ ਕਰਨੀ ਆ। ਹੁਣ ਇੱਥੇ ਦਾ ਮਤਲਬ ਇਹ ਨਾ ਲੈ ਲੈਣਾ ਕਿ ਗੁਰੂ ਸਾਹਿਬ ਜੀ ਨੇ ਤੀਰਥ ਯਾਤਰਾ ਜਿਹੜੀ ਸੀਗੀ, ਗੁਰਦੁਆਰਿਆਂ ਦੇ ਦਰਸ਼ਨ ਉਹਨਾਂ ਨੂੰ ਕੱਟਿਆ। ਉੱਥੇ ਵੀ ਜਾਂਦੇ, ਉੱਥੇ ਵੀ ਬਾਣੀ ਹੀ ਹੁੰਦੀ ਹੈ, ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੀ ਹੁੰਦਾ। ਤਾਂ ਮਹਾਰਾਜ ਕਹਿੰਦੇ, ਜਹਾਂ ਗੁਰੂ ਗ੍ਰੰਥ ਸਾਹਿਬ ਜੀ ਹੈ ਤਹਾਂ ਸਰਬ ਤੀਰਥ ਬਿਰਾਜਤੇ ਹੈ ਜੀ। ਸਿੱਖਾਂ ਪੁੱਛਿਆ, ਗੁਰੂ ਜੀ ਭੇਖ ਦਾ ਕੀ ਭੇਦ ਆ? ਹੁਕਮ ਹੋਇਆ, ਸਿੰਘੋ ਗ੍ਰਸਤੀ ਅਤੇ ਰਾਜਸੀ ਨੂੰ ਭੇਖ ਨਹੀਂ ਸੱਜਦਾ, ਪੁੰਨ ਬੱਜਰਦਾਨ ਆ, ਅਤੀਤ ਦੇ ਖਾਣ ਯੋਗ ਹੈ। ਫਿਰ ਗੁਰੂ ਮਹਾਰਾਜ ਜੀ ਨੂੰ ਹੋਰ ਵੀ ਸਿੱਖਾਂ ਨੇ ਬੇਨਤੀ ਕੀਤੀ। ਗੁਰੂ ਸਾਹਿਬ ਜੀ ਕਹਿੰਦੇ, ਭੇਖ ਵਾਲੇ ਸਿੱਖ ਨਹੀਂ ਬਣਨਾ ਚਾਹੀਦਾ। ਕਈ ਵਾਰ ਅਸੀਂ ਦੇਖਾ ਦੇਖੀ ਵੀ ਸਿੱਖ ਬਣ ਜਾਂਦੇ ਹਾਂ, ਭੇਖ ਬਣਾ ਲੈਂਦੇ ਹਾਂ। ਯੋਗੀ ਵੀ ਕਈ ਭੇਖ ਬਣਾਉਂਦੇ ਆ, ਮੰਗ 'ਤੇ ਕਈ ਬਣਾਈ ਫਿਰਦੇ ਹੁੰਦੇ ਆ ਭੇਖ, ਅਤੇ ਆਪਾਂ ਉਹਨਾਂ ਨੂੰ ਕੁਝ ਪੁੱਛ ਲਈਏ ਸਨਾਤਨ ਧਰਮ ਬਾਰੇ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ। ਉਹਨਾਂ ਨੂੰ ਕਹਿ ਦਈਏ ਭਾਗਵਤ ਗੀਤਾ ਦੇ ਉਹ ਸਲੋਕ ਹੀ ਸੁਣਾ ਦਿਉ, ਆਹ ਜਿਹੜੇ ਕੁਝ ਮੱਥੇ 'ਤੇ ਤਿਲਕ ਲਾ ਕੇ, ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਕਣ ਰਾਮ ਖਿਲਾਉਣਾ ਜਾਨ। ਜਿਹੜੇ ਲੋਕ ਆਹ ਚੀਜ਼ਾਂ ਕਰਦੇ ਆ, ਤੁਹਾਨੂੰ ਪਤਾ ਗੁਰਸਿੱਖ ਪਿਆਰੋ, ਇਹਨਾਂ ਨੂੰ ਬਿਲਕੁਲ ਨਹੀਂ ਪਤਾ ਹੁੰਦਾ।
ਤਾਂ ਉਦੋਂ ਫਿਰ ਜਿਹੜੇ ਸੱਚੇ ਹਿੰਦੂ ਆ ਇਹਨਾਂ ਨੂੰ ਕ੍ਰੋਧ ਆ ਜਾਂਦਾ ਵੀ ਇਹ ਕੀ ਕਰੀ ਕੀ ਜਾਂਦੇ ਆ, ਕਈਆਂ ਦੀ ਕੁੱਟਮਾਰ ਵੀ ਕੀਤੀ ਆ ਇਸ ਚੱਕਰ ਦੇ ਵਿੱਚ ਵੀ, ਤੁਸੀਂ ਭੇਖ ਬਣਾਈ ਫਿਰਦੇ ਹੋ ਜਿਹਦਾ ਉਹਦੇ ਬਾਰੇ ਤੁਹਾਨੂੰ ਗਿਆਨ ਨਹੀਂ, ਭਾਗਵਤ ਗੀਤਾ ਬਾਰੇ ਤੁਹਾਨੂੰ ਪਤਾ ਨਹੀਂ, ਵੇਦਾਂ ਬਾਰੇ ਤੁਹਾਨੂੰ ਵੇਦਾਂ ਦੇ ਨਾਂ ਤੱਕ ਨਹੀਂ ਆਉਂਦੇ, ਆਪਦੇ ਆਪ ਨੂੰ ਸਨਾਤਨੀ ਹੈ ਕਹਿ ਕੇ ਮੰਗਦੇ ਫਿਰਦੇ ਹੋ। ਤਾਂ ਮਹਾਰਾਜ ਕਹਿੰਦੇ ਭਾਈ ਗ੍ਰਹਿਸਤੀ ਅਤੇ ਰਾਜਸੀ ਕੋ ਭੇਖ ਨਹੀਂ ਸੱਜਦਾ, ਪੁੰਨ ਬਜਰਦਾਨ ਹੈ, ਅਤੀਤ ਕੋ ਖਾਣਾ ਯੋਗ ਹੈ। ਗੁਰੂ ਜੀ ਗੇਰੀ ਕਿੱਥੋਂ ਪੈਦਾ ਹੋਈ, ਸਿੰਘਾਂ ਨੇ ਕਿਹਾ ਬਚਨ ਹੋਇਆ ਧਰਤੀ ਦੀ ਖਾਣ ਹੈ, ਇਸ ਕਰਕੇ ਅਤੇ ਇਹਦੇ ਬਾਰੇ ਕਹਿਣਾ ਵੀ ਪਾਰਵਤੀ ਦੀ ਭਗਤੋਂ ਗੇਰੀ ਪੈਦਾ ਹੋਈ ਸੀਗੀ ਇਹ ਝੂਠ ਆ, ਬੋਲੋ ਭਾਈ ਜੀ ਵਾਹਿਗੁਰੂ। ਤਾਂ ਇੱਥੇ ਹੀ ਆ ਜਿਹੜੀ 26ਵੀਂ ਸਾਖੀ ਆ ਇਹ ਵੀ ਮਹਾਰਾਜ ਨੇ ਆਉਣ ਵਾਲੇ ਸਮੇਂ ਬਾਰੇ ਥੋੜ੍ਹਾ ਜਿਹਾ ਦੱਸ ਦਿੱਤਾ ਵੀ ਗਰਮੀ ਇੰਨੀ ਵੱਧ ਸਕਦੀ ਆ, ਜਿਹਨੂੰ ਆਪਾਂ ਟੈਂਪਰੇਚਰ ਕਹੀ ਜਾਂਦੇ ਵੀ ਧਰਤੀ ਦਾ ਵਧੀ ਜਾਂਦਾ ਵੀ ਸਾਰੇ ਅਕਾਲ ਪੁਰਖ ਵੱਲੋਂ ਸਾਰੇ ਜੀਵ ਮ੍ਰਿਤੂ ਹੋ ਜਾਣਗੇ, ਕਈ ਯੁੱਗ ਧੁੰਦੂਕਾਰ ਹੀ ਰਹੂਗਾ, ਅਕਾਲ ਪੁਰਖ ਦੇ ਹੁਕਮ ਦੇ ਨਾਲ ਉਤਪਤੀ ਫਿਰ ਹੋਊਗੀ। ਹਰਨ ਭਰਨ ਜਾਕਾ ਨੇਤਰ ਫੋਰ, ਪਰਮਾਤਮਾ ਦੇ ਹੱਥ ਬੜਾ ਕੁਝ ਆ ਦੇਖੋ ਜੀ, ਉਹ ਚਾਹਵੇ ਤਾਂ ਬਣਾ ਦੇਵੇ ਅਤੇ ਚਾਹਵੇ ਤਾਂ ਢਾ ਦੇਵੇ, ਸਕਿੰਟਾਂ ਵਿੱਚ ਕੁਝ ਵੀ ਉਹ ਕਰ ਸਕਦਾ। ਪਰ ਅੱਜ ਬੜਾ ਹੀ ਖਤਰਨਾਕ ਸਮਾਂ ਚੱਲ ਰਿਹਾ, ਬਹੁਤ ਜ਼ਿਆਦਾ, ਅਸੀਂ ਇਹਨੂੰ ਮਹਿਸੂਸ ਕਰੀਏ ਭਾਵੇਂ ਨਾ ਕਰੀਏ। ਕੁਝ ਲੋਕ ਵਿਦਵਾਨ ਕਹਿੰਦੇ ਨੇ ਵੀ ਸਾਡੇ ਵਰਗੇ ਆਦਮੀ ਜਿਹੜੇ ਬੁੱਢੇ ਸਨ ਉਹ ਕਹਿੰਦੇ ਹੁੰਦੇ ਸੀਗੇ 15 ਹਾੜ ਨੂੰ ਮੀਂਹ ਪੈਣਾ ਹੀ ਆ, ਉਹਨਾਂ ਦਾ ਇੰਨਾ ਵਿਸ਼ਵਾਸ ਹੁੰਦਾ ਸੀਗਾ ਮੀਂਹ ਪੈ ਹੀ ਜਾਂਦਾ ਸੀਗਾ, ਜਿੰਨਾ ਚਿਰ ਹਾੜ ਦੇ ਦਿਨ ਨਾ ਵੇਖ ਲੈਣ ਉਹਨਾਂ ਚਿਰ ਪੁਰਾਣੇ ਬਜ਼ੁਰਗ ਕਣਕ ਨਹੀਂ ਸੀ ਘਰੇ ਲਿਆਉਂਦੇ। ਅਤੇ ਹੁਣ ਪੰਜਾਬ ਦਾ ਵਾਯੂਮੰਡਲ ਇੰਨਾ ਬਦਲ ਗਿਆ ਆਪਣਾ, ਇਹਦੇ ਨਾਲ ਨਾਲ ਖਿਆਲਾਤ ਵੀ ਬਦਲ ਗਿਆ, ਰਹਿਣ ਸਹਿਣ ਵੀ ਬਦਲ ਗਿਆ, ਲਿਬਾਸ ਬਦਲ ਗਏ, ਇੱਥੋਂ ਤੱਕ ਕਿ ਸਾਡਾ ਫਿਰਨਾ ਤੁਰਨਾ ਵੀ ਬਦਲ ਗਿਆ। ਇਹ ਸਭ ਮਾਇਆ ਦੇ ਦਾਓ ਭਾਓ ਆ ਭਾਈ, ਇਹ ਸਭ ਮਾਇਆ ਦੀਆਂ ਹੇਰਾਂ ਫੇਰੀਆਂ ਨੇ। ਉਹਨੇ ਐਸਾ ਪ੍ਰਭਾਵ ਪਾਇਆ ਹੋਇਆ, ਉਹਨੇ ਮਨੁੱਖਾਂ ਦੀਆਂ ਧਾਰਮਿਕ ਰੁਚੀਆਂ ਕਮਜ਼ੋਰ ਕੀਤੀਆਂ ਪਈਆਂ। ਇਹੋ ਜਿਹੇ ਔਖੇ ਖਤਰਨਾਕ ਜ਼ਮਾਨੇ ਵਿੱਚ ਤੁਹਾਡੇ ਵਰਗੇ ਕੁਝ ਸ਼ਰਧਾਲੂ ਸੱਜਣਾਂ ਦਾ ਗੁਰੂ ਦਾ ਬਚਨ ਸੁਣਨ ਵਾਸਤੇ ਇੱਕ ਧਾਰਮਿਕ ਸਥਾਨ 'ਤੇ ਇਕੱਠੇ ਹੋ ਜਾਣਾ ਅਤੇ ਬਹੁਤ ਵੱਡੀ ਕਿਰਪਾ ਹੁੰਦੀ ਹੈ ਮਹਾਰਾਜ ਦੀ। ਆਪਾਂ ਕਥਾ ਸੁਣਨ ਲਈ ਸਮਾਂ ਕੱਢਦੇ ਹਾਂ, ਇਹ ਕਿਰਪਾ ਦੀ ਨਿਸ਼ਾਨੀ ਆ। ਇਸ ਕਰਕੇ ਬਹੁਤ ਕਿਰਪਾ, ਜਿਹੜੇ ਹਜੇ ਵੀ ਆਹ ਯੁੱਗ ਦੇ ਵਿੱਚ ਮਹਾਰਾਜ ਦੀ ਬਾਣੀ ਪੜ੍ਹਦੇ ਆ ਭਾਈ, ਉਹਨਾਂ 'ਤੇ ਤਾਂ ਗੁਰੂ ਗੋਬਿੰਦ ਸਿੰਘ ਜੀ ਦੀ ਕਿਰਪਾ ਹੀ ਆ, ਫਿਰ ਇਹੀ ਕਹਿ ਸਕਦੇ ਹਾਂ। ਜਿਹੜੇ ਪਾਤਸ਼ਾਹ ਨੇ ਸਾਨੂੰ ਭੁੱਲਿਆਂ ਹੋਇਆਂ ਨੂੰ ਰਸਤਾ ਦੱਸਿਆ, ਇਹ ਗੁਰੂ ਬਹੁਤ ਕਿਰਪਾ ਨਾਲ ਮਿਲਦਾ ਵੱਡੇ ਭਾਗਾਂ ਨਾਲ। ਕਾਮ ਕ੍ਰੋਧ ਲੋਭ ਮੋਹੇ ਮਨ ਲੀਨਾ, ਹੁਣ ਜਿਹੜਾ ਸਾਡਾ ਮਨ ਹੈ ਕਾਮ ਵਿੱਚ, ਕ੍ਰੋਧ ਵਿੱਚ, ਲੋਭ ਵਿੱਚ, ਮੋਹ ਵਿੱਚ ਕਿੰਨਾ ਲੀਨ ਹੋਇਆ ਪਿਆ, ਜਿਹੜੀਆਂ ਚੀਜ਼ਾਂ ਨਹੀਂ ਰਹਿਣੀਆਂ ਮਨੁੱਖ ਉਹਨਾਂ ਵਿੱਚ ਹੀ ਫਸਿਆ ਪਿਆ, ਕਿੰਨਾ ਇੱਕਮਿੱਕ ਹੋਇਆ ਪਿਆ, ਨਾ ਪਰਮਾਰਥ ਦਾ ਖਿਆਲ, ਨਾ ਹੀ ਸੁੱਚੇ ਕਾਰ ਵਿਹਾਰ ਦਾ ਖਿਆਲ, ਕੇਵਲ ਇੱਕ ਨੁਕਤਾ ਹੀ ਆ ਸਾਹਮਣੇ, ਦੁਨੀਆਂ ਦੀ ਦੌਲਤ, ਦੁਨੀਆਂ ਦਾ ਧਨ, ਦੁਨੀਆਂ ਦਾ ਪਦਾਰਥ ਇਕੱਠੇ ਕਰੋ, ਕਿਉਂਕਿ ਜੋ ਕੁਝ ਹੈ ਸਭ ਕੁਝ ਇਹੋ ਹੀ ਆ। ਬੰਦਾ ਕਹਿੰਦਾ ਗੁਰਮੁਖ ਪਿਆਰਿਓ ਠੱਗੀਆਂ ਧੋਖੇ ਕਿੰਨੇ ਹੋਈ ਜਾਂਦੇ ਆ, ਕਿੱਡਾ ਪ੍ਰਭਾਵ ਆ। ਤਾਂ ਇਹ ਸਾਰਾ ਕੁਝ ਪਹਿਲਾਂ ਹੀ ਮਹਾਰਾਜ ਦਾ ਦੱਸਿਆ ਹੋਇਆ ਸੀਗਾ ਕਿ ਮਾਇਆ ਮਮਤਾ ਮੋਹਣੀ, ਇਹੋ ਜਿਹੇ ਸਾਡੇ ਭੁੱਲੇ ਹੋਇਆਂ ਨੂੰ ਜਿਹਨੇ ਸਾਡੇ ਬੰਧਨ ਕੱਟ ਦਿੱਤੇ, ਸਾਡੀ ਖਲਾਸੀ ਕਰਾ ਦਿੱਤੀ, ਖਲਾਸੀ ਦਾ ਸੌਖਾ ਤਰੀਕਾ ਦੱਸ ਦਿੱਤਾ। ਅੱਗੋਂ ਮਹਾਰਾਜ ਫਿਰ ਇਸ ਤਰ੍ਹਾਂ ਵੀ ਸਾਨੂੰ ਦੱਸਦੇ ਆ ਵਿਦਵਾਨਾਂ ਦੀ ਕਥਾ ਕਿ ਕਥਾ ਜਿਹੜੀ ਹੈ ਕੀਰਤਨ ਹੈ, ਗੁਰੂ ਗ੍ਰੰਥ ਸਾਹਿਬ ਜੀ ਦਾ ਜੋ ਪਾਠ ਹੈ, ਇਹ ਸਭ ਕੁਝ ਭਾਈ ਅਭਿਆਸ ਆ। ਔਰ 10ਵੇਂ ਪਾਤਸ਼ਾਹ ਜੀ ਦਾ ਇੱਕ ਬਚਨ ਹੈ, ਸਾਹਿਬ ਨੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਜਾਲ ਵਿੱਚੋਂ ਬਚਣ ਦਾ ਤਰੀਕਾ ਸਾਧ ਸੰਗਤ ਦੱਸਿਆ ਸਾਨੂੰ। ਹਰ ਕੀਰਤ ਸਾਧ ਸੰਗਤ ਹੈ, ਸਿਰ ਕਰਮਨ ਕਹਿ ਕਰਮ, ਸ਼੍ਰੋਮਣੀ ਕਰਮ ਹੈ ਸੰਗਤ ਵਿੱਚ ਬੈਠ ਕੇ ਕੀਰਤਨ ਕਰਨਾ ਜਾਂ ਕੀਰਤਨ ਸੁਣਨਾ, ਕਹੋ ਨਾਨਕ ਤਿਸ ਭਇਓ ਪ੍ਰਾਪਤ ਜਿਸ ਪੁਰਬ ਲਿਖੇ ਕਾ ਲਹਿਣਾ। ਕਥਾ ਸੁਣਨੀ, ਕੀਰਤਨ ਸੁਣਨਾ, ਅਤੇ ਇਹ ਸਭ ਤੋਂ ਪਹਿਲਾਂ ਕਰਮ ਚੰਗੇ ਆ, ਜਿਹਦੇ ਪਹਿਲੇ ਸੰਸਕਾਰ ਇੰਨੇ ਜ਼ਿਆਦਾ ਵਧੀਆ, ਤੇਰੋ ਸੇਵਕ ਇਹੋ ਰੰਗ ਮਾਤਾ, ਵਾਹਿਗੁਰੂ ਦੀ ਜਿਹੜੀ ਸੰਗਤ ਆ
ਉਹ ਕੀਰਤਨ ਅਤੇ ਕਥਾ ਇਹਦੇ ਵਿੱਚ ਮਸਤ ਰਹਿਣਾ, ਹਰੀ ਦੇ ਕੀਰਤਨ ਵਿੱਚ ਮਨ ਦਾ ਭਿੱਜ ਜਾਣਾ, ਮਨ ਦਾ ਰੰਗਿਆ ਜਾਣਾ, ਐਸਾ ਰੰਗ ਚੜ੍ਹ ਜਾਂਦਾ ਉਮਰ ਭਰ ਕਈ ਵਾਰ ਉੱਤਰਦਾ ਨਹੀਂ। ਉਹਦੀ ਮਸਤੀ ਉਹ ਰੰਗ ਵਿੱਚ ਔਖੇ ਅਤੇ ਔਖੇ ਕਾਰਜ ਸੌਖੇ ਬਣਾ ਦਿੰਦੀ ਆ। ਜਿਵੇਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਜ਼ਿਕਰ ਉਹਨਾਂ ਦੀ ਜੀਵਨੀ ਵਿੱਚ ਕਰੀਏ ਅਤੇ ਗੁਰੂ ਗੋਬਿੰਦ ਸਿੰਘ ਜੀ ਤੋਂ ਵੱਧ ਘਾਟੇ ਕਿਸੇ ਨੂੰ ਨਹੀਂ ਪਏ। ਮਹਾਰਾਜ ਨੇ 9 ਸਾਲ ਦੀ ਉਮਰ ਵਿੱਚ ਆਪਣੇ ਪਿਤਾ ਦਾ ਦਾਨ ਕੀਤਾ, 10ਵੇਂ ਪਾਤਸ਼ਾਹ ਜੀ ਨੇ ਹਿੰਦੂ ਧਰਮ ਲਈ। ਆਪਣੇ ਇਤਿਹਾਸ ਨੂੰ ਜ਼ਰਾ ਕੁ ਫੋਲ ਕੇ ਤਾਂ ਦੇਖੋ। ਜਿਸ ਦਿਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਅਵਤਾਰ ਹੋਇਆ, ਉਸ ਦਿਨ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ ਸ਼੍ਰੀ ਹਰਿਮੰਦਰ ਸਾਹਿਬ ਬੈਠੇ ਹੋਏ ਆਸਾ ਜੀ ਦੀ ਵਾਰ ਦਾ ਕੀਰਤਨ ਸੁਣ ਰਹੇ ਸੀਗੇ। ਗੁਰੂ ਪਿਆਰਿਓ ਕੀਰਤਨ ਸੁਣ ਰਹੇ ਸੀ ਅਤੇ ਜਦੋਂ 5ਵੇਂ ਬਾਲਕ ਦੇ ਉਤਪੰਨ ਹੋਣ ਦੀ ਖਬਰ ਪਹੁੰਚੀ ਨਾ, ਉਹਨਾਂ ਨੇ ਖਬਰ ਸੁਣੀ, ਉਹਨਾਂ ਨੇ ਆਪਣੀ ਸਮਾਧੀ ਤੋੜੀ ਨਹੀਂ। ਔਰ ਜੇ ਅਸੀਂ ਹੁੰਦੇ, ਅਸੀਂ ਸਾਰੇ ਕੰਮ ਛੱਡ ਕੇ ਸੰਗਤ ਨੂੰ ਹਰਿਮੰਦਰ ਭੁੱਲ ਕੇ ਛਾਲਾਂ ਮਾਰਦੇ ਘਰ ਨੂੰ ਆਉਂਦੇ, ਪਰ ਗੁਰੂ ਜੀ ਨੇ ਪੂਰੀ ਕਥਾ ਸੁਣੀ ਆ। 6ਵੇਂ ਪਾਤਸ਼ਾਹ ਜੀ ਨੇ ਆਸਾ ਜੀ ਦੀ ਵਾਰ ਦਾ ਕੀਰਤਨ ਸੁਣਿਆ, ਪ੍ਰਸ਼ਾਦ ਲਿਆ, ਫਿਰ ਸਿੱਖਾਂ ਸਮੇਤ ਗੁਰੂ ਕੇ ਮਹਿਲੀ ਆਏ। ਦਸਾਂ ਗੁਰੂ ਸਾਹਿਬਾਂ ਵਿੱਚੋਂ ਕੇਵਲ ਗੁਰੂ ਤੇਗ ਬਹਾਦਰ ਜੀ ਸਨ ਜਿਨ੍ਹਾਂ ਦਾ ਅਵਤਾਰ ਅੰਮ੍ਰਿਤਸਰ ਵਿੱਚ ਹੋਇਆ ਸੀਗਾ। ਔਰ 9-9.5 ਵਰਸ਼ ਦੀ ਉਮਰ ਵਿੱਚ ਆਪ ਜੀ ਨੇ ਅੰਮ੍ਰਿਤਸਰ ਦੇ ਵਿੱਚ ਹੀ ਆਪਦੀ ਗੁਜ਼ਾਰੀ ਆ। ਔਰ ਸਿੱਖ ਪਿਆਰਿਓ ਅਤੇ ਹਰਗੋਬਿੰਦ ਸਾਹਿਬ ਜੀ ਮਹਾਰਾਜ ਆਏ, ਬਾਲਕ ਜੀ ਦਾ ਦਰਸ਼ਨ ਕੀਤਾ। ਆਪ ਪਿਤਾ ਹੈ ਔਰ ਇਹ 5ਵਾਂ ਬਾਲਕ ਹੈ, ਕਿਉਂਕਿ ਪਹਿਲਾਂ ਮਹਾਰਾਜ ਜੀ ਦੇ ਸਾਹਿਬਜ਼ਾਦੇ ਬਾਬਾ ਸੂਰਜਮੱਲ ਅਤੇ ਅਣੀ ਰਾਏ ਜੀ, ਅਟਲ ਰਾਏ ਜੀ ਅਤੇ ਬਾਬਾ ਗੁਰਦਿੱਤਾ ਜੀ, ਬੀਬੀ ਵੀਰੋ ਜੀ ਕਰਕੇ ਪੁੱਤਰੀ ਵੀ ਸੀਗੀ। ਮਹਾਰਾਜ ਜੀ ਨੇ ਨਵੇਂ ਬਾਲਕ ਨੂੰ ਮੱਥਾ ਟੇਕਿਆ, ਸਿਰ ਝੁਕਾ ਕੇ ਮੱਥਾ ਟੇਕਿਆ ਅਤੇ ਗੁਰੂ ਪਿਆਰਿਓ ਉਹਨਾਂ ਨੂੰ ਪਤਾ ਸੀ ਇਹ 9ਵੇਂ ਗੁਰੂ ਬਣਨਗੇ ਆਉਣ ਵਾਲੇ ਸਮੇਂ ਵਿੱਚ। ਹੁਣ ਸਾਡੇ ਗ੍ਰੰਥੀ ਜਿਹੜੇ ਹਨ ਸਿੰਘ, ਉਹ ਗ੍ਰੰਥੀ ਸਾਹਿਬ ਮਹਾਰਾਜ ਵੀ ਇਹ ਕਹਿੰਦੇ ਨੇ ਨਾ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਆਪਾਂ ਵੀ ਬਹੁਤ ਸੱਜਣ ਵੇਖਦੇ ਹਾਂ, ਖਾਸ ਤੌਰ 'ਤੇ ਨੌਜਵਾਨ ਜਿਹੜੀ ਪੀੜ੍ਹੀ ਆ, ਮੁੰਡੇ ਮੱਥਾ ਟੇਕਦੇ ਆ, ਕਹਿੰਦੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਇਉਂ ਲਾ ਕੇ ਮੱਥਾ ਟੇਕਦੇ ਆ ਸਿਰ ਤੋਂ। ਅਤੇ ਜਦੋਂ ਘੋਣ ਮੋਣ ਹੁੰਦੇ ਆ, ਸੀਸ 'ਤੇ ਕੇਸ ਨਹੀਂ ਹੁੰਦੇ ਹੈਗੇ, ਮੱਥਾ ਸਕੈਂਟ ਵੀ ਨਹੀਂ ਮਹਾਰਾਜ ਅੱਗੇ ਰੱਖਦੇ ਜ਼ਮੀਨ ਨਾਲ ਲਾ ਕੇ, ਇਹ ਭਾਈ ਕਮਜ਼ੋਰੀ ਆ ਸਾਡੀ, ਜਿਨ੍ਹਾਂ ਨੇ ਬੱਚਿਆਂ ਨੂੰ ਨਮਸਕਾਰ ਕਰਨੀ ਹੀ ਨਹੀਂ ਸਿਖਾਈ ਜਿਹੜੇ ਮਾਂ ਪਿਓ ਨੇ। ਖੈਰ ਇਹ ਗੱਲ ਤਾਂ ਵਿਚਕਾਰ ਆ ਗਈ, ਆਪਾਂ ਗੱਲ ਕਰ ਰਹੇ ਹਾਂ ਆਉਣ ਵਾਲੇ ਸਮੇਂ ਦੀ। ਅਤੇ ਆਉਣ ਵਾਲੇ ਸਮੇਂ ਬਾਰੇ ਤਾਂ ਹੀ ਜਾਣਿਆ ਜਾ ਸਕੂਗਾ ਜੇ ਆਪਾਂ ਪ੍ਰਾਤਨ ਇਤਿਹਾਸ ਆਪਣਾ ਉਹਨੂੰ ਵਿਚਾਰਾਂਗੇ, ਪੜ੍ਹਾਂਗੇ। ਹਰਗੋਬਿੰਦ ਸਾਹਿਬ ਜੀ ਦਾ ਅਲੌਕਿਕ ਕੌਤਕ ਵੇਖ ਕੇ ਪਿਤਾ ਹੋ ਕੇ ਪੁੱਤਰ ਨੂੰ ਮੱਥਾ ਟੇਕਿਆ। ਵਿਧੀ ਚੰਦ ਜੀ ਨੇ ਉਸੇ ਵਕਤ ਸਵਾਲ ਕੀਤਾ, ਇਹ ਪ੍ਰਾਣੀ ਸਾਡੀ ਮਰਿਆਦਾ ਹੈ ਕਿ ਕੋਈ ਗੱਲ ਅੰਦਰ ਰੱਖ ਕੇ ਮਹਾਰਾਜ ਜੀ ਆਪ ਜੀ ਨੇ ਕੀਤੀ, ਕੋਈ ਗੱਲ ਹੈ ਵੀ ਇਹ ਪ੍ਰਾਣੀ ਮਰਿਆਦਾ ਵੀ ਬੱਚੇ ਨੂੰ ਮੱਥਾ ਟੇਕਿਆ ਜਾਵੇ। ਤਬ ਗੁਰ ਸਿਸਕੋ ਬੰਧਨਾ ਕਰੀ ਸੋ ਅਤ ਹਿਤ ਲਾਏ, ਵਿਧੀਆ ਕਹਿ ਕਸ ਬਿਨਤ ਕੀ। ਅਤੇ ਭਾਈ ਸਾਹਿਬ ਜੀ ਨੇ ਜਦੋਂ ਸਵਾਲ ਕੀਤਾ, ਗੁਰੂ ਹਰਗੋਬਿੰਦ ਸਾਹਿਬ ਜੀ ਤੁਸੀਂ ਪਿਤਾ ਹੋ ਕੇ ਪੁੱਤਰ ਨੂੰ ਮੱਥਾ ਟੇਕਿਆ, ਇਹ ਕੀ ਮਰਿਆਦਾ ਹੈ ਕੋਈ? ਜੇ ਮਰਿਆਦਾ ਦੇ ਉਲਟਾ ਵੱਲ ਕੇ ਮੈਨੂੰ ਚੰਗੀ ਤਰ੍ਹਾਂ ਸਮਝਾਓ, ਪਿਤਾ ਹੁੰਦਿਆਂ ਹੋਇਆਂ ਇਹ 5ਵੇਂ ਕਾਕੇ ਨੂੰ ਨਮਸਕਾਰ ਕਿਉਂ ਕੀਤੀ ਆ? ਇੱਕ ਬਚਨ ਹੋਰ ਵੀ ਸਾਰੇ ਯਾਦ ਰੱਖਣਾ, ਗੁਰੂ ਹਰਗੋਬਿੰਦ ਸਾਹਿਬ ਸੱਚਾ ਪਾਤਸ਼ਾਹ ਬਾਬੇ ਗੁਰਦਿੱਤੇ ਨੂੰ ਪੁੱਤ ਗੁਰਦਿੱਤਾ ਨਹੀਂ ਸੀ ਕਹਿੰਦੇ, ਬਾਬਾ ਗੁਰਦਿੱਤਾ ਹੀ ਕਹਿੰਦੇ ਸੀਗੇ, ਕਿਉਂਕਿ ਬਾਪੂ ਹੁੰਦਿਆਂ ਹੋਇਆਂ ਬੇਟੇ ਨੂੰ ਬਾਬਾ ਕਹਿੰਦੇ ਆ। ਪਰ ਹਰਗੋਬਿੰਦ ਸਾਹਿਬ ਜੀ ਨੇ ਵਿਧੀ ਚੰਦ ਦੇ ਸਵਾਲ ਦੇ ਪੁੱਛਣ 'ਤੇ ਜਵਾਬ ਦਿੱਤਾ ਸੀਗਾ, ਇਹਨਾਂ ਨੇ ਇੱਕ ਗੁਰੂ ਦੇ ਪਿਤਾ ਸਦਵਾਉਣਾ, ਗੁਰੂ ਦੇ ਪਿਤਾ। ਹਰ ਰਾਏ ਸਾਹਿਬ ਜੀ ਦਾ ਅਵਤਾਰ ਬਾਬੇ ਗੁਰਦਿੱਤੇ ਦੇ ਘਰ ਹੋਣਾ, ਇਹਨੇ ਇੱਕ ਗੁਰੂ ਦੇ ਪਿਤਾ ਬਣਨਾ, ਇਸ ਕਰਕੇ ਮੈਂ ਇਹਨਾਂ ਦਾ ਭਾਈ ਆਦਰ ਕਰਕੇ ਇਹਨਾਂ ਨੂੰ ਬਾਬਾ ਕਹਿੰਦਾ, ਬਾਬਾ ਜੀ ਕਹਿੰਦਾ। ਔਰ ਜਿਸ ਵੇਲੇ ਭਾਈ ਵਿਧੀ ਜੀ ਨੇ ਬੇਨਤੀ ਕੀਤੀ, 5ਵੇਂ ਕਾਕੇ ਨੂੰ ਮੱਥਾ ਕਿਉਂ ਟੇਕਿਆ ਪਿਤਾ ਹੁੰਦਿਆਂ, ਸੱਚੇ ਪਾਤਸ਼ਾਹ ਜੀ ਨੇ 3 ਸ਼ਬਦ ਬੋਲੇ ਸੀਗੇ, ਤ੍ਰਹੰਡ, ਅਖੰਡ, ਮਹਾ ਪ੍ਰਚੰਡ। ਇਹ ਭਾਈ ਵਿਧੀ ਚੰਦ ਜੀ ਇਹ ਕੁਕਰਮੀਏ ਨੂੰ, ਦੁਰਾਚਾਰੀਆਂ ਨੂੰ ਦੰਡ ਦੇਣਗੇ।
अखंड अर्थात किन्नी मुसीबत आ जावे अडोल रहणगे। प्रचंड तो भाव है सत्तवें ताले दे अंदर बंद होए भी लुके नहीं रह सकते। सत्तां तालिया के अंदर भी इन्हों लुको दिए ना तां भी मशहूर ही रहणगे, ये प्रगट रहणगे, इन्हां विच बड़े गुण ने। इस करके जी मैं इन्हां नूं सीस चकाया। और साहिब गुरु हरगोबिंद साहिब ने गुरु तेग बहादुर वास्ते अरदास कीती, हे नानक जी इस बालक नूं बदी दे सामने अड़ खलोण दी शक्ति, बदी नाल टकराउण दा बल, आखरी सवासां तक जूझण दी ताकत बख्शो। ते हरगोबिंद साहिब सच्चे पातशाह दी कीती हुई अरदास 18 आने पूरी उतरी। उन्हां दी अरदास इन्नी प्रवान हुई कि तेग बहादुर साहिब जी आखरी सवासां तक भी जूझिया, बदी सामने डटे। धन गुरु गोबिंद सिंह साहिब उन्होंने विचित्र नाटक विच जिक्र किया, एक एक गुरु का नाम एक एक तुक विच गिणिया, सगों कई तुकों विच दो गुरु का नाम भी आ गया। पर जदों गुरु तेग बहादुर जी का जिक्र आया उदों सरकार ने 12 तुकां लिखियां। साहिब कहिंदे ने हर गोबिंद हर स्यों मिल गए, हर गोबिंद प्रभ लोक। उन्हां दी थां श्री हर राय साहिब सच्चा पातशाह विराजे, सिलसिला सारा गिणदे गिणदे, हरी कृष्ण तिन के सुत वए, तिन ते तेग बहादुर भए, तिलक जंजू राखा प्रवताका, कीनो बड़ो कलू मैं साका, साधन हेत इति जिन करी, सीस दिया पर सीना उचरी। धर्म हेत साका जिन किया, सीस दिया पर सिर न दिया, नाटक चेटक किए कुकाजा, प्रभ लोगन कै आवत लाजा। तेग बहादुर सी किरिया करी न किन्हू आन, तेग बहादुर के चलत भयो जगत को सोक, है सब जग भयो जय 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 सुर लोक। 12 तुकां लिखियां ने श्री गुरु तेग बहादुर साहिब जी वास्ते, जिन्हां ने लसानी कुरबानी की। कहिंदे ने औरंगजेब सी ते इक सैफ अली खां सीगा। औरंगजेब ने तख्त उत्ते आउंदिआं ही सुल्ला भुल जिहा जाण के उहदे अहुदे तों उहनूं हटा के 12 पिंडां दी जगीर दे के उजड़े जिहे इलाके विच्चों उत्थों दा उहनूं मालक बनाया। लेकिन उह खुदा प्रस्त आदमी सीगा, रब दी होंद नूं मन्नण वाला सीगा, फकीरां दरवेशां दा सतसंगत करन वाला, बड़ा मेहनत करन वाला आदमी। उहदी मेहनत दे सदका ही उह इलाका ऐ हरिया भरिया हो गया। सैफ अली खान उहने उत्थे सोहणा बाग लाया, फकीरां दी महफल बनी, रात नूं रब दे प्यारे इकट्ठे हुंदे, कई कई घंटे रब दीआं गल्लां हुंदीआं। हुण 100 साखी विच महाराज ने कहा सी ना करम नाम जपो, इहो गल आ रही आ भी नाम जपना चाहीदा करम विच्चों। साहिब श्री गुरु तेग बहादुर जी जो दिल्ली वल नूं आए तां सैफ अली खां नूं पता लगा, उह हजूर नूं अगों लैण गया, बड़ी शरदा बड़ी भगती बड़े प्यार नाल गया, सजदा कीता सरकार नूं, आदर कीता सरकार जी दा, सच्ची सरकार गुरु जी दा। महाराज नूं घोड़े तों उतरन लगे उहदे मकान ते जाण लई तां उहने बड़े प्यार नाल अरदास कीती, गरीब नवाज घोड़े तों नहीं उतरना, मैं मकान दा दरवाजा इन्ना उच्चा रखिया तुसीं घोड़े समेत ही अंदर लंघ सको। रकाब नूं आप आसरा दिता, बेगमां नूं हुकम दिता दरवाजे विच आ के खड़ो, गुरु तेग बहादुर जी आ रहे आ, दीदार करो सजदा करो तां कि तुहाडे गुनाह माफ़ हो जाण। बेगम आ के वड्डे दरवाजे ते खड़ गईआं और साहिब जी अंदर प्रवेश होए, माता नानकी जी भी नाल आ, माता गुजरी जी भी नाल आ। ते सैफ अली दियां बेगमां ने माता नानकी जी माता गुजरी जी का सत्कार किया, अंदर बिठाया, कुछ चर्चा भी हुंदी रही। फिर वह महाराज नूं बाग विच लै गया। हजूर ने आउंदिआं वेख्या बड़ी सोहनी मसीत बनी घर विच, बाग विच जाके पुछिआ सतगुर ने सैफ अली जी मस्जिद बड़ी सोहनी बनाई है, देखण नूं जी करदा तेरी बनी हुई मसीत मकान किले वर्गा बनाया। कहण लगा जी मसीत तां इस करके चंगी बनाई अल्लाह दा घर आ, इत्थे बंदगी करी दी आ, इत्थे आ के इंसान दे विगड़े ख्याल बदल जांदे आ, इस करके रीझ ना बनाई आ। मकान मैं इस करके किले वर्गा बनाया क्योंकि जदों मैं मकान बनाउण लगा उत्थे इक भेड़ सूई हुई सीगी, दो उहदे बच्चे, और उहनूं रात नूं शेर खाण वास्ते आ गया उहदे बच्चिआं नूं, मैं अखां नाल देखिआ उह भेड़ उहनां बच्चिआं दे बचाव वास्ते शेरां दे सामणे डट के खलोती, चंगा चोखा शेर उहदे नाल भेड़ जिहड़ी आ ते मुकाबला करदी सीगी।
ਚੰਗਾ ਚੋਖਾ ਸ਼ੇਰ ਜਿਹੜਾ ਵੱਡਾ ਸਾਰਾ ਸਾਹਮਣੇ ਡਟ ਕੇ ਖਲੋਤੀ। ਮਹਾਰਾਜ ਆਖਰ ਜਦੋਂ ਜਿੱਦ ਕਰਦਿਆਂ ਬੱਚਿਆਂ ਦੀ ਹਿਫਾਜ਼ਤ ਕਰਦਿਆਂ ਉਹ ਪਰੇਸ਼ਾਨ ਤਾਂ ਹੋਈ ਪਰ ਉਹਨੇ ਸ਼ੇਰ ਭਜਾਤਾ। ਦੇਖੋ ਬੱਚੇ ਆਪਣੇ ਉਹਨੇ ਬਚਾ ਲਿਆ। ਮੇਰੇ ਦਿਲ ਵਿੱਚੋਂ ਆਵਾਜ਼ ਆਈ, ਇਹ ਬਰਕਤਾਂ ਵਾਲੀ ਜਗ੍ਹਾ, ਬਖਸ਼ਿਆ ਹੋਇਆ ਥਾਂ, ਇੱਥੇ ਮੈਂ ਮਕਾਨ ਬਣਾਊਂਗਾ। ਕਿਲ੍ਹੇ ਵਰਗਾ ਮਕਾਨ ਬਣਾਇਆ। 9 ਦਿਨ ਮਹਾਰਾਜ ਜੀ ਉੱਥੇ ਰਹੇ ਅਤੇ ਉਦੋਂ ਔਰੰਗਜ਼ੇਬ ਪੰਜਾ ਸਾਹਿਬ ਹਸਨ ਅਬਦਾਲ ਗਿਆ ਹੋਇਆ ਸੀਗਾ। ਇਸ ਵੇਲੇ ਸਰਕਾਰ ਜੀ ਉੱਥੋਂ ਤੁਰਨ ਲੱਗੇ ਨੇ। ਸੱਚੇ ਪਾਤਸ਼ਾਹ ਸੈਫ ਅਲੀ ਖਾਨ ਨੇ ਹਜ਼ੂਰ ਦੀ ਸਵਾਰੀ ਵਾਸਤੇ ਵਧੀਆ ਘੋੜਾ ਪੇਸ਼ ਕੀਤਾ। ਭਾਵੇਂ ਗੁਰੂ ਜੀ ਕੋਲ ਵਧੀਆ ਘੋੜਾ ਸੀਗਾ, ਇੱਕ ਹੋਰ ਦਾਨ ਕੀਤਾ। ਬਹੁਤ ਕੀਮਤੀ ਕੱਪੜੇ ਮਾਤਾ ਜੀ ਨੂੰ ਦਿੱਤੇ, ਮਾਤਾਵਾਂ ਦਾ ਬੜਾ ਸਤਿਕਾਰ ਕੀਤਾ ਅਤੇ ਆਖਿਆ। ਜਦੋਂ ਮਾਤਾ ਗੁਜਰੀ ਜੀ ਉੱਥੋਂ ਤੁਰਨ ਲੱਗੇ, ਉਹ ਬੇਗਮ ਜਿਹੜੀ ਸੀ ਨਾ, ਉਹ ਰੋਈ ਬਹੁਤ ਜ਼ਿਆਦਾ। ਮਾਤਾ ਜੀ ਨੇ ਆਖਿਆ, ਤੂੰ ਕਿਉਂ ਰੋਈ ਆ? ਤਾਂ ਉਹ ਬੇਗਮ ਸੈਫ ਅਲੀ ਖਾਨ ਦੀ ਹਟਕੋਰਾ ਭਰਦਿਆਂ ਕਹਿਣ ਲੱਗੀ, ਔਰੰਗਜ਼ੇਬ ਦੇ ਖਿਆਲ ਨਹੀਂ ਚੰਗੇ, ਔਰੰਗਜ਼ੇਬ ਦੀ ਨੀਤ ਨਹੀਂ ਚੰਗੀ, ਔਰੰਗਜ਼ੇਬ ਦੀ ਸੋਚ ਬੜੀ ਛੋਟੀ ਆ ਮਾਤਾ ਜੀ, ਇਸ ਕਰਕੇ ਮੇਰੀਆਂ ਅੱਖਾਂ ਮਾਤਾ ਜੀ ਭਰ ਆਈਆਂ। ਕਿਸੇ ਨਾ ਕਿਸੇ ਦਿਨ ਤੇਰੇ ਪਤੀ ਗੁਰੂ ਤੇਗ ਬਹਾਦਰ ਜੀ ਵਾਸਤੇ ਕੋਈ ਅਲੌਕਿਕ ਜੀ ਖਬਰ, ਕੋਈ ਹਿਰਦੇ ਵੇਦਕ ਖਬਰ, ਕਲੇਜੇ ਨੂੰ ਪਾਟ ਦੇਣ ਵਾਲੀ ਖਬਰ, ਕੋਈ ਨਾ ਕੋਈ ਤੇਰਿਆਂ ਮੇਰਿਆਂ ਕੰਨਾਂ ਵਿੱਚ ਮਾਤਾ ਜੀ ਇਹ ਪੈ ਜੂਗੀ ਇੱਕ ਦਿਨ। ਇਸ ਕਰਕੇ ਮੈਂ ਅੱਖਾਂ ਭਰੀਆਂ ਕਿ ਤੁਹਾਡੀ ਵਰਗੀ ਮਾਂ ਅਤੇ ਉਹ ਗੁਰੂ ਤੇਗ ਬਹਾਦਰ ਜੀ ਵਰਗੇ ਗੁਰੂ, ਉਹਨਾਂ ਦੀ ਕਿਤੇ ਇੱਕ ਦਿਨ ਖਬਰ ਨਾ ਆ ਜਾਵੇ ਇਹੋ ਜੀ। ਤਾਂ ਫਿਰ ਇਸ ਭਗਤੀ ਨਾਲ ਮਹਾਰਾਜ ਨੂੰ ਵਿਦਾ ਕੀਤਾ ਸੀਗਾ। ਇੱਕ ਦਿਨ ਸੱਚਮੁੱਚ ਹੀ ਫਿਰ ਖਬਰ ਪਹੁੰਚ ਗਈ ਸੀ ਕਿ ਔਰੰਗਜ਼ੇਬ ਨੇ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕਰ ਦਿੱਤਾ। ਤਾਂ ਗੁਰਸਿੱਖ ਪਿਆਰਿਓ, ਤਾਂ ਇਸ ਤਰ੍ਹਾਂ ਮਹਾਰਾਜ ਕਲਗੀਧਰ ਜੀ ਜਿਹੜੇ ਹਨ ਉਹਨਾਂ ਦੀ ਭਾਈ ਵੱਡੀ ਕੁਰਬਾਨੀ ਆ। ਉਹਨਾਂ ਦੇ ਕੁਝ ਗ੍ਰੰਥ ਹਨ ਪੁਰਾਤਨ ਜਿਨ੍ਹਾਂ ਨੂੰ ਕੁਝ ਲੋਕ ਤਰਕਵਾਦੀ ਨਹੀਂ ਮੰਨਦੇ, ਪਰ ਇਹਨਾਂ ਬਾਰੇ ਵਿਚਾਰ ਜ਼ਰੂਰ ਹੋਣੀ ਚਾਹੀਦੀ ਹੈ, ਕਿਉਂਕਿ ਮੰਨਣਾ ਨਾ ਮੰਨਣਾ ਹਰ ਬੰਦੇ ਦੇ ਆਪਣੇ ਆਪਣੇ ਮਨ 'ਤੇ ਨਿਰਭਰ ਆ, ਕੋਈ ਕਿਸੇ ਨੂੰ ਧੱਕੇ ਨਾਲ ਮਨਵਾ ਵੀ ਨਹੀਂ ਸਕਦਾ। ਤਾਂ ਮਹਾਰਾਜ ਨੇ ਇਹ 100 ਸਾਖੀ ਵਿੱਚ ਚੀਜ਼ਾਂ ਦੱਸੀਆਂ ਵੀ ਇੱਦਾਂ ਭਾਈ ਪਰਮਾਤਮਾ ਨੇ ਪਰਲਾ ਜਿਹੜੀ ਆ ਹੋਊਗੀ, ਟੈਂਪਰੇਚਰ ਜਿਹੜਾ ਬਹੁਤ ਜ਼ਿਆਦਾ ਵੱਧ ਜੂਗਾ, ਜਿਵੇਂ 9 ਸੂਰਜ ਹੁੰਦੇ ਆ, ਪ੍ਰਤੀਕ ਆ ਵੀ ਗਰਮੀ ਬਹੁਤ ਵੱਧ ਜੂ, ਇੰਨੀ ਗਰਮੀ ਸਹੀ ਨਹੀਂ ਜਾਣੀ, ਸਭ ਕੁਝ ਪਿਘਲ ਹੀ ਜਾਊਗਾ, ਫਿਰ ਮਰ ਜਾਂਗੇ ਆਪਾਂ, ਇੰਨੀ ਤਪਸ਼ ਵੱਧ ਜੂਗੀ, ਫਿਰ ਤੋਂ ਧਰਤੀ ਫਿਰ ਮੁੜ ਬਣੂਗੀ। ਤਾਂ ਇਹ ਸਾਰੀਆਂ ਚੀਜ਼ਾਂ ਇੱਕ ਵਾਰ ਧਰਤੀ ਨਹੀਂ, ਕਈ ਵਾਰ ਬਣ ਕੇ ਮਿੱਟੀ ਹੋਊ, ਆਪਾਂ ਨੂੰ ਕੀ ਪਤਾ ਹੁਣ ਇਹਨਾਂ ਚੀਜ਼ਾਂ ਦਾ। ਮੈਂ ਤਾਂ ਉਹ ਆਪ ਜੀ ਨੂੰ ਸ਼ੁਰੂ ਕੀਤੀ ਸੀ ਕਥਾ, ਬੰਦੇ ਦੀ ਆਕੜ ਦੇਖੋ, ਹੁੰਦਾ ਇਹਦੀ ਮਰਜ਼ੀ ਨਾਲ ਕੁਝ ਵੀ ਨਹੀਂ, ਆਕੜ ਤਾਂ ਦੇਖੋ, ਦੇਖੋ ਬੰਦੇ ਦੀ ਆਕੜ ਕਿੰਨੀ। ਤਾਂ ਇਹ ਭਾਈ ਮਹਾਰਾਜ ਜੀ ਦੀ ਕਥਾ ਵਿਚਾਰ ਕਰਦਿਆਂ ਬਹੁਤ ਭੁੱਲਾਂ ਹੋ ਗਈਆਂ ਹੋਣਗੀਆਂ, ਸਤਿਗੁਰੂ ਮਹਾਰਾਜ ਬਖਸ਼ ਲੈਣ ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।